वाहेगुरु सच्चा पातशाह हरे सरबत दा पल। हाँ जी सत श्री अकाल जी, सारे किवें हो? ठीक हो, होप सो वधिया ही होंगे। अज हम तुम देख सकते हैं भी आप रस्ते पता लग ही गया होना कि अज आप कितने चले हैं। सो अज आप चले हैं अमृतसर। सवरीन सुती हुई है, गुरसेवक पहुंच गए हैं तरन तारण साहिब। तो पहला तो तुम उतों के दर्शन कराने आप सारे जाने नाले आप करते फिर तुम अगे विखावे। आ सवरीन तुम देख सकते हैं सुती हुई है किड्डी जी। उधर किन्ने सोहने आते पे आ आप जी पहुंच गए जी तरन तारण साहब। तो वेखो कले सिद्धू मूसेवाले दी शर्टा पईआं इत्थे मार्केट च वेख के हैरान आ। टोटली सिर्फ सिद्धू मूसे वाले दी। चलो वाहेगुरु मेहर करे पूरे परिवार से। आ वेख लो जी आप पहुँच गए तरन तारण साहब श्री गुरु अर्जन देव जी के स्थान पर। बदल लो जी करो दर्शन। गुरुद्वारा साहिब श्री गुरु अर्जन देव जी तरन तारण। सब तो वड्डा सरोवर इस गुरद्वारा साहब का जी तुम वेख सकते हो। बदल किन्ने सोने आना अच्छा। Thank you.
हाँ जी ते दर्शन अपन वधिया हो गया जी। हुण आपां चले आं अमृतसर नूं जी। दर्शन आपां कर ले आ इत्थों दरबार साहिब दे ते हुण आपां किन्ना टाइम हो गया 9:35 9:35 हो गया ते आपां अमृतसर किन्ने बजे तक पहुंचना 10 मिनट तक 10 मिंट तक ये तो इम्पोसिबल आ 10 मिनट तक पर आप चल रहे हैं ते स्क्रीन भी उठ गई है। ओए सबरीन सबरीन हेलो बोल दो। ओए टिड्डू हेलो आवे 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 आ बड़ा रोड करना की चेक करते पे ਪਿਛਲਾ ਮੋੜ ਮੋੜ ਜਾਂਦਾ ਨੇ ਸਿੱਧਾ ਚੜਾ ਦੇਣਾ ਇਹ ਉੱਥੇ ਆ ਕੇ ਤੇ ਇਧਰੋਂ ਵੀ ਜਾਊਗਾ ਪਰ ਕੋ ਘੁੰਮਣਾ ਪੈਣਾ ਇਹਨੂੰ ਪੁੱਛ ਯਾਰ ਤੁਹਾਡਾ ਸਾਨੂੰ ਵੀਰੇ ਵੱਡੇ ਰੋਡ ਤੇ ਜਾਣਾ ਅੰਮ੍ਰਿਤਸਰ ਵਾਲੇ ਅੰਮ੍ਰਿਤਸਰ ਵਾਲੇ ਹਾਂ ਸਿੱਧੇ ਜਾਈਓ ਨਹੀਂ ਨਹੀਂ ਮੇਨ ਰੋਡ ਤੇ ਜਿਹੜਾ ਜਾਣਾ ਆਪਾਂ ਮੇਨ ਰੋਡ ਤੇ ਜਿਹੜਾ ਵੱਡਾ ਉਹ ਹੈ ਰੱਜੋ ਤੁਸੀਂ ਐਨੂੰ ਪਾ ਲਿਓ ਕਿੱਥੋਂ ਕੋ ਜਿਹੜਾ ਵੱਡਾ ਰੋਡ ਨਵਾਂ ਬਣਿਆ ਨਾ ਹਾਂਜੀ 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 ਹਾਈਵੇ ਰੋਡ ਤੇ ਆਟੋ ਵਾਲੇ ਹੋਰ ਸਭ ਸਿੱਧਾ ਜਾਓ ਹਾਂ ਆ ਪਿੱਛੋਂ ਆ ਪਿਛਲਾ ਵੀ ਚੱਲ ਜਾਏਗਾ ਆ ਵਾਲਾ ਸਾਡੇ ਵਾਲੀ ਸ਼ਹਿਰ ਨਹੀਂ ਆ ਜਿੰਨੇ ਵਾਲਾ ਰੋਡ ਤੋਂ ਘੁੰਮਾਂਗੇ ਚੌਂਕ ਜਾ ਰੋ ਘੁੰਮ ਜਿਓ ਉਹ ਪਿੱਛੋਂ ਚੌਂਕ ਤੋਂ ਆਉਂਦੇ ਭਾਜੀ ਅੱਗੋਂ ਨਹੀਂ ਆਏ ਕੋਈ ਰਾਹ ਜਾਣਾ ਕਿਤੇ ਤੂੰ ਉਹ ਮੇਨ ਹਾਈਵੇ ਤੇ ਜਾਣਾ ਪਰ ਰੋਡ ਅੰਮ੍ਰਿਤਸਰ ਤੇ ਚੜਨਾ ਅੱਗੋਂ ਜਾਂਦਾ ਰਾਹ ਨਹੀਂ ਅੰਮ੍ਰਿਤਸਰ ਰੋਡ ਤੇ ਰੋਈਆ ਜਾਮ ਸਿੱਧਾ ਰੋਡ ਵੀ ਤੁਹਾਨੂੰ ਸਿੱਧਾ ਹੀ ਸਹੀ ਆ ਬਾਰੇ ਸਿੱਧਾ ਜਾਈਓ ਜਿੱਥੇ ਆਈ ਉਹਨੇ ਗੱਲ ਆਪਾਂ ਅੰਮ੍ਰਿਤਸਰ ਹੁਣ ਪਹੁੰਚ ਗਏ ਆ ਤੇ ਟਾਈਮ 10 ਵਜ ਗਏ ਤੇ ਹੁਣ ਆਪਾਂ ਤੁਹਾਨੂੰ ਪਹਿਲਾਂ ਤਾਂ ਦੱਸ ਦਈਏ ਵੀ ਆਪਣਾ ਕੰਮ ਕੀ ਆ ਇੱਥੇ ਆਏ ਆਪਾਂ ਜੀ ਸਵਰੀਨ ਦਾ ਪਾਸਪੋਰਟ ਅਪਲਾਈ ਕਰਨ लेट हो गया बस आप पहुंच चले सवरीन मैडम बाहर देख रही है। सवरीन उतो बाहर देखता सी सवरीन बाहर देख दी भी बाहर देखो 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 हां जी ते आपा पहुंच गए हैं दरबार साहिब ते एक साढ़े ना की हादसा हो गया है नहीं चाहिए होंगे बट उन्होंने साडे पुराने पासपोर्ट उन्होंने कहा रिन्यू करने पुराने पासपोर्ट चाहिए होंगे जिन्नी स्पीड कर देना ਸੋ ਹੁਣ ਉਹ ਪਾਸਪੋਰਟ ਉਹਨਾਂ ਨੇ ਮੱਖੂ ਫੜਾਇਆ ਬੱਸ ਵਾਲੇ ਨੂੰ ਹਾਂ ਤੇ ਬੱਸ ਵਾਲੇ ਅੱਗੇ ਸਾਨੂੰ ਫੜਾ ਕੇ ਜਾਣਗੇ ਹੁਣ ਇਥੋਂ ਅੰਮ੍ਰਿਤਸਰ ਅਸੀਂ ਉਹਨਾਂ ਨੂੰ ਫੜਾਂਗੇ ਕਿਉਂਕਿ ਸਵਰੀਨ ਦੀ 2 ਵਜੇ ਦੀ ਅਪਾਇੰਟਮੈਂਟ ਸੀ ਅਸੀਂ ਹੁਣ ਥੋੜਾ ਸਟੇ ਲੈ ਲਿਆ ਉਹਨਾਂ ਤੋਂ ਕਿ ਹਾਂਜੀ ਸਾਨੂੰ ਦਿਓ ਟਾਈਮ ਦਿਓ ਅਸੀਂ ਲੈ ਆਉਣੇ ਆ ਹਾਂਜੀ ਤੇ ਹੁਣ ਅਸੀਂ ਸੋਚਿਆ ਕਿ ਆਉਣਾ ਉਹਨਾਂ ਟਾਈਮ ਆਪਾਂ ਬੈਠਣ ਨਾਲੋਂ ਚੰਗਾ ਦਰਬਾਰ ਸਾਹਿਬ ਮੱਥਾ ਟੇਕ ਲਈਏ ਹਾਂਜੀ ਹੁਣ ਅਸੀਂ ਆਏ ਤੇ ਮੱਥਾ ਟੇਕ ਹੁਣ ਅਸੀਂ ਦਰਬਾਰ ਸਾਹਿਬ ਮੱਥਾ ਟੇਕਣ ਲੱਗੇ ਆ ਜਿੰਨਾ ਟਾਈਮ ਨੂੰ 12:30 ਦਾ ਟਾਈਮ ਦਾ ਬੱਸ ਆ ਸ਼ਾਇਦ ਹਾਂਜੀ 11 ਵਜ ਗਏ ਆ ਤੇ 1.5 ਘੰਟਾ ਹੈਗਾ 1.5 ਘੰਟਾ ਹੈਗਾ 1.5 ਘੰਟੇ ਤੇ ਸਾਨੂੰ ਇਹ ਵੀ ਅਸੀਂ ਗੁਰਦੁਆਰਾ ਸਾਹਿਬ ਮੱਥਾ ਟੇਕ ਲੈਨੇ ਆ ਦਰਸ਼ਨ ਕਰ ਲੈਨੇ ਆ ਪਹਿਲਾਂ ਵੀ ਕਰਨੇ ਬਾਅਦ ਚੋਂ ਵੀ ਕਰਨੇ ਸੀ ਤੇ ਚਲੋ ਇੰਨਾ ਵੀ ਹੁਣ ਆਪਾਂ ਪਹਿਲਾਂ ਕਰ ਲੈਨੇ ਆ ਹਾਂਜੀ ਤੇ ਚਲੋ ਉਹਦੇ ਰੰਗਾ ਬਾਬਾ ਜੀ ਚਾਹੁੰਦੇ ਹੋਣੇ ਪਹਿਲਾਂ ਮੱਥਾ ਟੇਕ ਚਲ ਸਾਨੂੰ ਇਹ ਸੀ ਸਾਡਾ ਕੰਮ ਬਣ ਜਾਏ ਕਿਉਂਕਿ ਇਦਾਂ ਫਿਰ ਨਹੀਂ ਤਾਂ 3 ਮਹੀਨੇ ਬਾਅਦ ਸਾਨੂੰ ਅਪਾਇੰਟਮੈਂਟ ਮਿਲਦੀ ਪਈ ਸੀ ਤੇ ਉਹ ਫਿਰ ਔਖਾ ਸੀ ਥੋੜਾ ਜਿਹਾ ਸੋ ਹੁਣ ਮੰਗਵਾਏ ਆ ਆ ਜਾਣਗੇ ਤੇ ਹੁਣ ਚਲੋ ਆਪਾਂ ਦਰਸ਼ਨ ਕਰ ਲਈਏ ਦਰਬਾਰ ਸਾਹਿਬ ਦੇ ਕਿੱਥੇ ਆ ਸੁਖਜਿੰਦਰ ਇਹ ਕੱਲਾ ਹੀ ਬਥਰਾ ਬੈਲੀ ਬਣੇ ਤੇ ਹੋਰ ਆ ਜਿੱਦਾਂ ਤੁਸੀਂ ਵੇਖ ਸਕਦੇ ਆ ਸੇਵਕ ਤੇ ਸਵਰੀਨ ਨੂੰ ਤਾਂ ਮੰਮੀ ਨੇ ਚੱਕਿਆ ਹੋਇਆ ਗਰਮੀ ਬਹੁਤ ਹੈ ਲੱਗ
हाँ जी तो ही वेख लो कि आप पहुंच गए हैं जी दरबार साहब। भीड़ हमेशा ही तरह वाधू होगी इतने जी। बड़ा ही ज्यादा सोहना व्यू मतलब बस हूं तो जी धन गुरु रामदास जी अगे अरदास है कि साडा काम अज ही बन जाए तो वधिया। अगे मसा वेट की थी हूं एडी दूरों आए हैं सवरीन सुती हुई है बेचारी बहुत सुबह दे उठे हुए हैं असि तड़के दे 6 बजे दे उठे हुए सारे जने क्योंकि पहला सोचा है कि तरन तारण साहब मत्था टेक लांगे ते फिर उतो हो गए दरबार साहब का साडा प्लान सी उवें कि इवनिंग टाइम आउन दा एयरिंग बड़े सोहने यार दा हुंदे टाइम मैं एयरिंग लेके जाणे ठीक है। अच्छा फिर एयरिंग लेके जाणे आ फिर ते हुण साडी प्लानिंग सारी ही लगी आ आ तुसीं वेख लो चेंज हो गया कि लोग सोचा सी कुछ भी नहीं हो कुछ भी नहीं होया जिद्दां जिद्दां असीं घरों प्लानिंग करके आए हां ओदां सारी हुण प्लानिंग ही लगी है। वाहगुरु जी आ देखो दरबार साहब पहुंच गए हैं तो सवेरे सुता है वाहगुरु धन श्री गुरु रामदास मथा टेक लिया बाबा जी करे बाबा जी मथा टेकागुरु सच्चा पातशाह सारे सरबत का भला करी मेरे वाहेगुरु सरबत का भला करी सारे दे मेहर प्रयास रखी मेरा पुत्र हां जी आप देख सकते हैं भी आप दर्शन सारे कर ले मत्था बाबा जी दे घरे टेक लिया ते
ਖਾਣਾ ਪਾ ਫ੍ਰੀ ਹੋ ਗਏ ਤੇ ਟਾਈਮ ਹੋ ਗਿਆ 12:30 ਦਾ 12:30 ਹੁਣ ਚੱਲੇ ਆ ਇਹ ਸਬਲੀਨ ਵਿਚਾਰਾ ਅੱਜ ਥੋੜਾ ਜਿਹਾ ਥੱਕਿਆ ਪਿਆ ਕਿਉਂਕਿ ਇਹਨੂੰ ਨੀਂਦ ਆਈ ਆ ਨਾਲ ਚੱਲ ਸਾਡੇ ਤੇ ਸਾਡੇ ਕੋਲ ਫੜ ਲਿਆ ਅਸੀਂ ਜੋੜਾ ਸਾਹਿਬ ਲੈ ਜਾਂਦੇ ਤੂੰ ਵਾਪਸ ਲੈ ਆਈ ਇੱਥੇ ਖੜ ਜਾਂਦੇ ਆ ਇਹ ਬੈਠੋ ਸੁਖਜਿੰਦਰ ਇੱਥੇ ਬਹਿ ਜੀ ਇਹਨਾਂ ਕੋਲ ਫੋਨ ਕੋਈ ਨਹੀਂ ਹੈਗਾ ਗੁਰਸੇਵ ਕੋਲ ਫੋਨ ਕਿਉਂ ਹਾਂ ਗੁਰਸੇਵ ਤੋਂ ਗਿਆ ਪਾਸਪੋਰਟ ਵੀ ਆਪਣੇ ਆ ਗਿਆ ਬੱਸ ਆ ਗਈ ਬੱਸ ਵਾਲੇ ਜਿਹਨਾਂ ਨੂੰ ਫੜਾਇਆ ਸੀ ਡੈਡੀ ਉਹਨਾਂ ਨੇ ਤੇ ਡੈਡੀ ਨੇ ਅਰਸ਼ ਵੀਰੇ ਨੇ ਫੜਾਇਆ ਸੀ ਪਾਸਪੋਰਟ ਉਹਨਾਂ ਨੂੰ ਤੇ ਉਹ ਆ ਗਈ ਆ ਬੱਸ ਉਹਨਾਂ ਨੂੰ ਫੋਨ ਕੀਤਾ ਹੁਣੇ ਤੇ ਉਹ ਕਹਿੰਦੇ ਅਸੀਂ ਪਹੁੰਚ ਚੱਲੇ ਹਾਂ ਤੇ ਸਕਰੀਨ ਤੋਂ ਅਸੀਂ ਦੇਖ ਸਕਦੇ ਹਾਂ ਇੰਨੀ ਗਰਮੀ ਆ ਇਸ ਕਰਕੇ ਇਸ ਇਹਨਾਂ ਕਰਕੇ ਅਸੀਂ ਸਕਰੀਨ ਨੂੰ ਜ਼ਿਆਦਾਤਰ ਛੇਤੀ ਕਿਤੇ ਬਾਹਰ ਨਹੀਂ ਕੱਢੀਦਾ ਕਿਉਂਕਿ ਬੜੀ ਜ਼ਿਆਦਾ ਗਰਮੀ ਆ ਆਪਾਂ ਤਾਂ ਚਲੋ ਕਿਸੇ ਨਾ ਕਿਸੇ ਹਨਾ ਕਿੱਦਾਂ ਤੁਰੇ ਫਿਰਦੇ ਰਹਿੰਦੇ ਹਾਂ ਕੋਈ ਚੱਕਰ ਨਹੀਂ ਹੁੰਦਾ ਬੜਾ ਜਿਹੜਾ ਬੱਚਿਆਂ ਦਾ ਗਰਮੀ 'ਚ ਬੜਾ ਜ਼ਿਆਦਾ ਔਖਾ ਹੈ ਇੱਕ ਸੌਣਾ ਹੁੰਦਾ ਇਹਨੇ ਸੌਣ ਕਰਕੇ ਅਤੇ ਏ ਸੀ ਤੋਂ ਬਗੈਰ ਤੁਹਾਨੂੰ ਪਤਾ ਬੱਚੇ ਅੱਜ ਕੱਲ੍ਹ ਸੌਂਦੇ ਨਹੀਂ ਆ ਜਿੰਨਾ ਚਿਰ ਗੱਡੀ 'ਚ ਨਾ ਪਵੇ ਉਨਾ ਟਾਈਮ ਸੌਣਾ ਨਹੀਂ ਜੇ ਬਾਹਰ ਤੁਰੇ ਫਿਰਦੇ ਹਾਂ ਤਾਂ ਔਖਾ ਹੈ ਨਾ ਦਾ ਅਤੇ ਹੁਣ ਬਸ ਆਪਾਂ ਪਾਸਪੋਰਟ ਲੈ ਕੇ ਉਹਨਾਂ ਕੋਲੋਂ ਅਤੇ ਆਪਾਂ ਉੱਥੇ ਚੱਲਦੇ ਹਾਂ ਅਤੇ ਪਾਸਪੋਰਟ ਸੇਵਾ ਕੇਂਦਰ ਅਤੇ ਉੱਥੋਂ ਆਪਣਾ ਕੰਮ ਹੋ ਜਾਵੇ ਅਤੇ ਸਾਰਿਆਂ ਨੂੰ ਵਧੀਆ ਕਿਉਂਕਿ ਅੱਗੇ ਬੜੀ ਲੇਟ ਹੋ ਗਈ ਆ ਸਿਰਫ ਇੱਕ ਨਿੱਕੀ ਜਿਹੀ ਗਲਤੀ ਕਰਕੇ ਅੱਜ ਸਾਨੂੰ ਇੰਨਾ ਉਹ ਹੁੰਦਿਆ ਵੀ ਕਦ ਤੋਂ ਹੈ ਨਾ ਨਹੀਂ ਤਾਂ ਟਾਈਮ ਨਾ ਹੋਣ ਤੱਕ ਅਸੀਂ ਫ੍ਰੀ ਵੀ ਹੋ ਜਾਣਾ ਸੀ ਚਲੋ ਕੋਈ ਨਹੀਂ ਜਿਵੇਂ ਠੀਕ ਲੱਗਦਾ 12:45 ਹੋ ਗਏ ਹੁਣੇ 1 ਹੋ ਗਿਆ ਸੋ 1 ਵਜੇ ਦਾ ਸਾਡਾ ਟਾਈਮ ਆ ਉਹਨਾਂ ਦਾ ਅਤੇ 15 ਮਿੰਟਾਂ 'ਚ ਆਪਾਂ ਬਸ ਉਹਨਾਂ ਕੋਲ ਪਾਸਪੋਰਟ ਫੜ ਕੇ ਅਤੇ ਆਪਾਂ ਚਲੇ ਜਾਣਾ ਆਹ ਦੇਖ ਲਓ ਪਾਸਪੋਰਟ ਆਪਣੇ ਆ ਗਏ ਆ ਅਤੇ ਹੁਣ ਆਪਾਂ ਚੱਲੇ ਹਾਂ ਪਾਸਪੋਰਟ ਸੇਵਾ ਕੇਂਦਰ ਠੀਕ ਆ ਆਹ ਦੇਖ ਲਓ ਤੁਸੀਂ ਸਿਰਫ ਇਹਦੇ ਕਰਕੇ ਅੱਜ ਆਪਾਂ ਨੂੰ ਇੰਨਾ ਜ਼ਿਆਦਾ ਅਸੀਂ ਖਰਾਬ ਹੋਏ ਹਾਂ ਵੀ ਇੱਕ ਪਾਸਪੋਰਟ ਉਹਨਾਂ ਦੇ ਮੰਗਣ ਕਰਕੇ ਇੰਨਾ ਟਾਈਮ ਸਾਨੂੰ ਵੇਸਟ ਕਰਨਾ ਪਿਆ ਕਿੱਥੇ ਅਸੀਂ 10 ਵਜੇ ਦੇ ਆਏ ਹਾਂ ਹੁਣ ਤਾਂ ਅਸੀਂ ਫ੍ਰੀ ਵੀ ਹੋ ਜਾਣਾ ਸੀ 1 ਵਜ ਗਿਆ ਆਹ ਦੇਖ ਲਓ ਤੁਸੀਂ 1 ਵਜ ਗਿਆ ਸਵਰੀਨ ਵੀ ਵਿਚਾਰੀ ਐਡੀ ਔਖੀ ਹੋਈ ਗਰਮੀ ਇੰਨੀ ਆ ਤੇ ਬੱਚੇ ਦੇ ਨਾਲ ਤੁਹਾਨੂੰ ਪਤਾ ਕਿੰਨਾ ਔਖਾ ਹੁੰਦਾ ਤੁਸੀਂ ਦੇਖ ਲੋ ਸੁੱਤੀ ਹੋਈ ਆ ਸਾਨੂੰ ਅਸੀਂ ਚਲੋ ਇਹ ਸੌਂ ਜੇ ਜਿੰਨਾ ਕੁ ਟਾਈਮ ਇਹਨੇ ਸੌਣਾ ਜੇ ਇਹ ਨੀਂਦ ਇਹਦੀ ਖਰਾਬ ਹੋ ਜਾਵੇ ਫਿਰ ਇਹ ਰੋਂਦੀ ਵੀ ਬਹੁਤ ਆ ਹਾਂਜੀ ਤੇ ਟਾਈਮ ਦੇਖੋ ਤੁਸੀਂ ਪਹਿਲਾਂ 5:30 ਜਿੱਦਾਂ ਤੁਹਾਨੂੰ ਪਤਾ ਵੀ 1 ਵਜੇ ਦੇ ਅਸੀਂ ਆਏ ਹੋਏ ਹਾਂ 1 ਵਜੇ ਦੀ ਨਹੀਂ ਸੁਬਾਹ ਤੋਂ ਪਹਿਲਾਂ ਅਸੀਂ 10 ਵਜੇ ਦੇ ਆਏ ਹੋਏ ਹਾਂ ਅਤੇ ਫਿਰ ਸਾਨੂੰ 1 ਵਜ ਗਿਆ 1 ਤੋਂ ਹੁਣ ਸਾਨੂੰ 5:30 ਹੋ ਗਿਆ ਅਸੀਂ 5:30 ਵਜੇ ਇੱਥੋਂ ਨਿਕਲੇ ਹਾਂ ਸਾਡੀ ਕੋਈ ਵਾਹ ਨਹੀਂ ਹੈਗੀ ਮੇਰੀ ਮੈਂ ਸਵੇਰ ਦੇ ਜਸਟ ਪਾਣੀ 'ਤੇ ਹਾਂ ਤੁਸੀਂ ਸੋਚ ਵੀ ਨਹੀਂ ਸਕਦੇ ਕਿ ਹਾਂਜੀ ਗੁਰਦੁਆਰਾ ਸਾਹਿਬ ਲੰਗਰ ਛਕਣਾ ਸੀ ਉਹ ਵੀ ਇਹਨਾਂ ਨੇ ਟਾਈਮ ਉਸ ਹਿਸਾਬ ਦਾ ਦਿੱਤਾ ਸੀ ਲੰਗਰ ਅਸੀਂ ਲੰਗਰ ਵੀ ਨਹੀਂ ਛਕਿਆ ਕੁਛ ਵੀ ਨਹੀਂ ਖਾਧਾ ਹੋਇਆ ਸਵੇਰ ਦਾ ਪਾਣੀ ਪੀਤਾ ਹੈ ਅਤੇ ਭੱਜੇ ਫਿਰਦੇ ਇੱਕ ਇਹਨਾਂ ਤੁਹਾਨੂੰ ਪਤਾ ਕੰਮ ਕਿਵੇਂ ਦਿੰਦੇ ਇਹਨਾਂ ਦੇ ਕਦੀ ਆਹ ਲਿਆਓ ਕਦੀ ਉਹ ਲਿਆਓ ਕਦੀ ਐਂ ਕਰੋ ਕਦੀ ਉਹ ਕਰੋ ਪਹਿਲਾਂ ਸਾਡੇ ਹੋਏ ਫਿਰ ਸਵਰੀਨ ਦਾ ਬਣਿਆ ਹੁਣ ਜਾ ਕੇ ਹੁਣ ਅਸੀਂ ਫ੍ਰੀ ਹੋਏ ਹਾਂ 5:30 ਵਜੇ ਜਾ ਕੇ ਅਤੇ ਪੂਰਾ ਥੱਕ ਗਏ ਹਾਂ ਅਤੇ ਸਵਰੀਨ ਤੁਸੀਂ ਵੇਖ ਲਓ ਸਵਰੀਨ ਵੀ ਅੱਜ ਵਾਲੇ ਨੂੰ ਉੱਥੇ ਫੀਵਰ ਇੰਨਾ ਜ਼ਿਆਦਾ ਹੋ ਗਿਆ ਸੀ ਸਵਰੀਨ ਨੂੰ ਫੀਵਰ ਹੋ ਗਿਆ ਸੀ ਬਹੁਤ ਜ਼ਿਆਦਾ ਤੇ ਪਰ ਸਵੇਰ ਦਾ ਇਹਨੇ ਵੀ ਕੁਝ ਨਹੀਂ ਖਾਦਾ ਇਹ ਪੀਤਾ ਇਹ ਦੁੱਧ ਲਿਆਂਦਾ ਕਿਉਂਕਿ ਦੁੱਧ ਲਿਆਂਦਾ ਸੀ ਸਿਰਫ ਇਹਨੇ ਇੱਕ ਵਾਰੀ ਦੁੱਧ ਪੀਤਾ ਉਸ ਤੋਂ ਬਾਅਦ ਇਹਨੇ ਦੁੱਧ ਪੀਤਾ ਹੀ ਨਹੀਂ ਆ ਦੁੱਧ ਵੀ ਖਰਾਬ ਹੋ ਗਿਆ ਨਹੀਂ ਆ
ਨਹੀਂ ਦੁੱਧ ਖਰਾਬ ਤਾਂ ਨਹੀਂ ਹੋਇਆ ਪਰ ਇਹਨੇ ਫਿਰ ਵੀ ਨਹੀਂ ਪੀਤਾ। ਗਰਮੀ ਹੈ ਨਾ ਬੱਚਾ ਯਾਰ, ਫਿਰ ਵੀ ਦੁੱਧ ਸਮੈਲ ਜਿਹੀ ਮਾਰ ਜਾਂਦਾ। ਦੇਖੀ ਮੈਂ ਬਰਫ਼ ਪਾ ਕੇ ਲੈ ਕੇ ਆਈ ਸੀ ਦੁੱਧ ਦੇ ਵਿੱਚ, ਬਟ ਫਿਰ ਵੀ ਇਹਨੇ ਦੁੱਧ ਨਹੀਂ ਪੀਤਾ। ਬੁਖਾਰ ਕਰਕੇ ਲੈ ਕੇ ਸੁੱਤੀ ਰਹੀ ਆ ਥੋੜ੍ਹਾ ਟਾਈਮ, ਅਤੇ ਪਰ ਬੜਾ ਜ਼ਿਆਦਾ ਇਹਨੂੰ ਬੜਾ ਜ਼ਿਆਦਾ ਫੀਵਰ ਹੋਇਆ ਪਿਆ। ਟਿੱਡਿਆ ਜਿਹਾ ਸਦਾਓ अपने चीजा नी ਜਿਹੜੀ ਚੀਜ਼ ਅਸੀਂ ਖਾਣੀ ਓਹਨੂੰ ਚਾਹੀਦਾ ਹੁੰਦਾ ਕਿ ਹਾਂ ਵੀ ਮੈਨੂੰ ਪਹਿਲਾਂ ਮੈਨੂੰ ਫੋਨ, ਫਿਰ ਇਹ ਆਪ ਖਾਣ, ਫਿਰ ਇਹ ਆਪ ਖਾਣ, ਤੇ ਉਹ ਤੁਹਾਨੂੰ ਪਤਾ ਹੁਣ ਆਪਣੇ ਖਾਣ ਵਾਲੀਆਂ ਚੀਜ਼ਾਂ ਤਾਂ ਖਾਣ ਵਾਲੀਆਂ ਹੁੰਦੀਆਂ ਨੀ, ਤੇ ਹੁਣ ਆ